ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਅੱਜ ਅਸੀਂ ਆਏ ਹੈਗੇ ਨਾਨੀ ਦੇ ਘਰ, ਜਾਣੀ ਕਿ ਮੇਰੇ ਨਾਨਕੇ ਘਰ, ਅਤੇ ਮੈਂ ਅਤੇ ਹਰਫ ਦੋਨੇ ਆਏ ਸੀਗੇ, ਅਤੇ ਬੱਸ 'ਚ ਅਸੀਂ ਆਏ ਸੀ। ਇਹਦੇ ਪਾਪਾ ਜਿਹੜੇ ਸਾਨੂੰ ਬੱਸ ਸਟੈਂਡ 'ਚ ਚੜ੍ਹਾ ਗਏ ਸੀ, ਸੋ ਸਿੱਧਾ ਜਦੋਂ ਅਸੀਂ ਬੱਸ ਸਟੈਂਡ 'ਚੋਂ ਚੜ੍ਹਦੇ ਹਾਂ ਅਤੇ ਬਸ ਸਿੱਧਾ ਨਾਨੀ ਦੇ ਘਰ ਆ ਕੇ ਅਸੀਂ ਇੱਥੇ ਬਾਹਰ ਮੂਹਰੇ ਆ ਦੇਖੋ, ਅਤੇ ਉੱਥੇ ਆ ਜਿਹੜਾ ਅਸੀਂ ਉੱਤਰ ਜਾਂਦੇ ਹੈਗੇ ਇਹਨਾਂ ਦੇ ਨਾਨੀ ਜਿਹੜੇ ਘਰ ਆ, ਇੱਥੇ ਨਹਿਰ 'ਤੇ ਹੈਗੇ, ਮਤਲਬ ਇੱਥੇ ਹੀ ਬੱਸਾਂ ਆਉਂਦੀਆਂ ਨੇ, ਸੋ ਉੱਥੇ ਅਸੀਂ ਉੱਤਰ ਜਾਂਦੇ ਹਾਂ ਅਤੇ ਘਰ ਫਿਰ ਪਸ਼ੂਆਂ ਦਾ ਸਰਦਾ ਨਹੀਂ ਤੇ ਡੈਡੀ ਨੂੰ ਉੱਥੇ ਘਰੇ ਰਹਿਣਾ ਪੈਂਦਾ ਜੀ, ਅਤੇ ਅਸੀਂ ਦੋਨੇ ਆਏ ਹਾਂ ਮੈਂ ਅਤੇ ਹਰਫ, ਅਤੇ ਚਲੋ ਜੀ ਫਿਰ ਤੁਹਾਨੂੰ ਮਿਲਵਾਉਣੇ ਨਾਨੀ ਵਰਗੀਆਂ ਨਾਲ, ਦਿਖਾਉਂਦੇ ਹਾਂ ਤੁਹਾਨੂੰ ਘਰ ਵੀ ਸਾਰਾ ਵੀ ਕਿਵੇਂ ਦਾ ਕਿਹੋ ਜਿਹਾ। ਦੇਖੋ ਸਾਡਾ ਪੁਰਾਣੇ ਜਿਹੜਾ ਜਿਵੇਂ ਪੁਰਾਣੇ ਘਰ ਹੁੰਦੇ ਆ ਸਾਰੇ, ਪਹਿਲਾਂ ਤਾਂ ਕਮਰੇ ਹੀ ਸੀ ਇਕੱਲੇ, ਫਿਰ ਬੀਬੀ ਕਹਿੰਦੇ ਬਾਅਦ 'ਚ ਬਰਾਂਡੇ ਪਾ ਲਏ, ਅਤੇ ਦੋ ਰੂਮ ਹੈ, ਇੱਕ ਆਹ ਬੈਡਰੂਮ ਹੈ, ਇੱਧਰ ਪੁਰਾਣਾ ਥੋੜ੍ਹਾ ਬਹੁਤਾ ਸਮਾਨ ਪਿਆ, ਕਣਕਾਂ ਦਾ ਢੋਲ ਪਿਆ, ਅਤੇ ਬਸ ਆਓ ਤੁਹਾਨੂੰ ਕਮਰਾ ਵੀ ਦਿਖਾ ਦਿੰਦੇ ਹਾਂ ਵਿੱਚੋਂ। ਆ ਦੇਖੋ ਜੀ ਉਹੀ ਪੁਰਾਣੇ, ਬਹੁਤ ਹੀ ਵਧੀਆ ਫੀਲ ਹੁੰਦਾ ਇੱਥੇ ਆ ਕੇ ਆ ਜਿਹੜਾ ਨਾਨੀ ਕੇ ਘਰ, ਕਿਉਂਕਿ ਮੈਂ ਬਚਪਨ ਤੋਂ ਹੀ ਇੱਥੇ ਰਹੀ ਹਾਂ। ਹਾਂ ਫਰੈਂਡਸ, ਕਿਚਨ ਦਿਖਾਉਂਦੇ ਹਾਂ ਤੁਹਾਨੂੰ, ਅਤੇ ਮੈਂ ਬਚਪਨ ਤੋਂ ਹੀ ਇੱਥੇ ਪਲੀ ਬੜੀ ਹਾਂ ਨਾਨੀ ਕੋਲ, ਸੋ ਮੈਰਿਜ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ ਹੈ ਜਿਹੜਾ ਆਪਾਂ ਗਏ ਸੀਗੇ, ਸਾਰਾ ਨਾਨੀ ਸਮਾਨ ਢੋਲ ਪਸ਼ੂਆਂ ਦੀ ਖੁਰਾਕ ਰੱਖੀ ਬੈਠੇ ਇੱਥੇ, ਅਤੇ ਬਸ ਇੱਥੇ ਗੈਸ ਰੱਖਿਆ ਹੋਇਆ ਥੱਲੇ, ਅਤੇ ਆਹ ਸਾਰੀ ਰਸੋਈ 'ਚ ਸਮਾਨ ਰੱਖ ਛੱਡਿਆ। ਆਹ ਬੀਬੀ ਦਾ ਕੰਮ, ਆਹ ਬੀਬੀ ਨੇ ਇੱਥੇ ਪੇਟੀਆਂ ਅਲਮਾਰੀਆਂ ਰੱਖੀਆਂ ਹੋਈਆਂ ਸਾਰੀਆਂ ਆਪਦੀਆਂ, ਉਹ ਚਰਖਾ ਪਿਆ, ਆਹ ਸਾਰੇ ਬਰਾਂਡੇ ਹੁਣ ਪਾ ਲਏ ਇਹਨਾਂ ਨੇ ਨਵੇਂ, ਪਹਿਲਾਂ ਕਮਰੇ ਸੀਗੇ। ਇੱਧਰ ਥੋੜ੍ਹਾ ਜਿਹਾ ਜਿਹੜਾ ਗਾਰਡਨ ਛੋਟਾ ਜਿਹਾ ਨਾਨੀ ਨੇ ਬਣਾਇਆ ਹੋਇਆ, ਮਨੀ ਪਲਾਂਟ ਆ ਜਿਹੜਾ ਲਾਇਆ ਹੋਇਆ, ਬਹੁਤ ਹੀ ਵਧੀਆ। ਜਿਹੜੀ ਮੇਰੀ ਨਾਨੀ ਹੈ ਨਾ ਬੀਬੀ ਜਿਹੜੀ ਮੇਰੀ, ਉਹ ਸੇਵਾ ਸੂਵਾ ਇਸ ਤਰ੍ਹਾਂ ਬੂਟਿਆਂ ਦੀ ਕਰਕੇ ਬਹੁਤ ਵਧੀਆ ਬੂਟੇ ਉਗਾ ਲੈਂਦੀ ਹੈ, ਸੋ ਬਹੁਤ ਹੀ ਵਧੀਆ ਉਹਨੇ ਮਨੀ ਪਲਾਂਟ ਇਸ ਤਰ੍ਹਾਂ ਉਗਾ ਲਿਆ। ਆਹ ਵਾਲਾ ਪੱਥਰ ਚੱਟ ਲੱਗਿਆ ਹੋਇਆ ਜੀ ਗਮਲੇ ਦੇ ਵਿੱਚ, ਜੇ ਤੁਹਾਡੇ ਕੋਈ ਫੋੜਾ ਫੈਂਸੀ ਹੁੰਦਾ ਤਾਂ ਉਹਦੇ ਉੱਪਰ ਆਪਾਂ ਇਹਨੂੰ ਗਰਮ ਕਰਕੇ ਸਰੋਂ ਦੇ ਤੇਲ ਨਾਲ ਲਾਉਣੇ, ਬਹੁਤ ਹੀ ਵਧੀਆ ਆਰਾਮ ਦਿੰਦਾ। ਆਹ ਸਾਰੇ ਬੂਟੇ ਬਾਟੇ ਲਾ ਰੱਖੇ ਨੇ, ਅਤੇ ਉਹ ਆ ਜਿਹੜੇ ਪਪੀਤੇ ਦਾ ਬੂਟਾ ਜੀ ਸਾਹਮਣੇ, ਪਪੀਤੇ ਉੱਗਰੇ ਵੀ ਪਏ ਕਈ ਬੂਟਿਆਂ ਦਾ, ਨਿੰਮ ਲਾ ਰੱਖਿਆ, ਅਤੇ ਇੱਥੇ ਸਬਜ਼ੀ ਬੀਜੀ ਆ, ਧਣੀਆਂ ਧੁਣੀਆਂ ਮੇਥੇ ਮੁੱਥੇ। ਆਹ ਨਾਨੇ ਇਹਦਾ ਮਾਮੇ ਦਾ ਸਾਈਕਲ ਹੈ, ਇੱਧਰ ਗੁਲਾਬ ਦੇ ਬੂਟੇ ਵੀ ਲਾਏ ਹੋਏ ਆ, ਅਸੀਂ ਪਹਿਲਾਂ ਉੱਗਰੇ ਸੀ ਫਿਰ ਕੱਟ ਦੇ ਬਾਅਦ 'ਚ, ਇੱਧਰ ਵੀ ਗੁਲਾਬ ਦਾ ਬੂਟਾ, ਉਹ ਚੌਂਤਰਾ ਹੈ, ਆਹ ਪਪੀਤੇ ਦੇ ਬੂਟੇ ਫੁੱਲ ਲੱਗੇ ਆ, ਆਹ ਵੀ ਪਪੀਤੇ ਦਾ ਬੂਟਾ, ਅਤੇ ਆਹ ਦੇਖੋ ਪਪੀਤੇ ਇਹਦੇ ਲੱਗੇ ਪਏ ਆ ਬੂਟੇ ਦੇ, ਇੰਨੇ ਵੱਡੇ ਵੱਡੇ ਪਪੀਤੇ ਲਗਾਏ ਪਏ ਆ, ਦੇਖੋ ਜੀ ਪਪੀਤੇ ਫਲ ਲੱਗਿਆ ਹੋਇਆ ਵਧੀਆ। ਅਤੇ ਹੁਣ ਪਹਿਲਾਂ ਉੱਥੇ ਕੇਸਰ ਬੀਜਿਆ ਸੀ ਨਾਨੀ ਨੂੰ, ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਮੈਂ ਫਿਰ ਹੁਣ ਇਹਨਾਂ ਨੇ ਪਪੀਤੇ ਬੀਜ ਲਏ, ਆਹ ਫੁੱਲ ਆ ਸਾਰੇ, ਤਰ ਚੁੱਲ੍ਹੇ ਚਾਲੇ ਬਣਾ ਕੇ ਗਈ ਰੇ ਗੁਰੇ, ਸਾਰੇ ਉਹ ਪਸ਼ੂ ਬੈਠੇ ਆ, ਉਹ ਦਰਵਾਜ਼ਾ ਮੇਨ ਗੇਟ ਬਾਥਰੂਮ, ਬਸ ਆਹੀ ਘਰ ਹੈ ਨਾਨੀ ਕਾ। ਆਹ ਨਾਨੀ ਨੇ ਹੁਣ ਧੋ ਕੇ ਜਿਹੜੀ ਕਣਕ ਪਾਈ ਹੈ ਇੱਥੇ ਸੁੱਕਣੀ, ਸਾਰਾ ਤਾਂ ਕੋਠਾ। ਅਤੇ ਬਸ ਆਹੀ ਹੋਮ ਟੂਰ ਹੈ ਜੀ ਨਾਨੀ ਕਾ, ਸੋ ਤੁਹਾਨੂੰ ਮੇਰੀ ਨਾਨੀ ਦਾ ਘਰ ਕਿਵੇਂ ਲੱਗਿਆ, ਕਿਉਂਕਿ ਸਿੰਪਲ ਜੀ ਸਾਦੀ ਜੀ ਲਾਈਫ ਹੈ ਪਿੰਡਾਂ 'ਚ ਲੋਕਾਂ ਦੀ, ਇਸ ਤਰ੍ਹਾਂ ਹੀ ਬਸ ਵਧੀਆ ਨਜ਼ਾਰਾ ਆਉਂਦਾ ਇਸ ਤਰ੍ਹਾਂ ਦੇ ਘਰ 'ਚ ਰਹਿਣ ਦਾ। ਅੱਜ ਕੱਲ੍ਹ ਲੋਕ ਕੋਠੀਆਂ ਕਾਠੀਆਂ ਪਾ ਤਾਂ ਲੈਂਦੇ ਆ, ਬਟ ਜਿਹੜਾ ਇਸ ਤਰ੍ਹਾਂ ਦੇ ਖੁੱਲ੍ਹੇ ਘਰ 'ਚ ਜ਼ਿੰਦਗੀ ਜੀ ਬਸਰ ਕਰਨ ਦਾ ਨਜ਼ਾਰਾ ਆਉਂਦਾ ਨਾ, ਉਹ ਅਲੱਗ ਹੀ ਹੁੰਦੀ ਆ ਫੀਲਿੰਗ, ਹੈ ਨਾ। ਸੋ ਤੁਸੀਂ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿ ਤੁਹਾਨੂੰ ਮੇਰੀ ਨਾਨੀ ਦਾ ਘਰ ਹੈ ਜਿਹੜਾ ਕਿਵੇਂ ਲੱਗਿਆ, ਇਹ ਹੋਮ ਟੂਰ ਕਿਵੇਂ ਲੱਗਿਆ, ਐਂਡ ਆਪਾਂ ਤੁਹਾਨੂੰ ਫਿਰ ਮਿਲਾਂਗੇ ਜੀ ਅਗਲੀ ਨਵੀਂ ਵੀਡੀਓ 'ਚ, ਤਦ ਤੱਕ ਲਈ ਤੁਸੀਂ ਆਪਣਾ ਖਿਆਲ ਰੱਖੋ, ਸਾਰੇ ਹੱਸਦੇ ਵੱਸਦੇ ਰਹੋ।